ਆਪੇ ਮੁਕਾਵਾਂਗੇ ਰੌਲਾ ਸਾਡਾ ਆਪਣੇ ਅਸਾਂ ਪੱਕੇ ਢੋਲੇ ਦੇ ਤੇ ਢੋਲਾ ਸਾਡਾ ਆਪਣੇ ਅਸਾਂ ਪੱਕੇ ਢੋਲੇ ਦੇ ਤੇ ਢੋਲਾ ਸਾਡਾ ਆਪਣੇ ਵਾਲੇਕੁਮ ਸਲਾਮ ਕੌਣ ਜੀ ਤੈਨੂੰ ਸਬਰ ਨਹੀਂ ਆਉਣਾ ਸਾਰੇ ਮੇਰੇ ਮਗਰੋਂ ਲੈ ਗਏ ਤੂੰ ਨਹੀਂ ਲੱਥਿਆ ਨਜ਼ੀਰਾ ਝੀਰੀ ਦਿਆ ਜੇ ਸਬਰ ਕਰਕੇ ਬਹਿ ਜਾਵੇ ਤਾਂ ਕਿਹੜੀ ਐਸੀ ਗੱਲ ਜਿਹੜੀ ਤੈਨੂੰ ਕੱਦੂ ਦੀ ਡੰਡੀ ਦੀ ਤਲਬ ਹੋਣ ਡਈ ਮੈਨੂੰ ਅੰਦਾਜ਼ਾ ਹੈ ਇਹਦਾ ਕਸੂਰ ਕੋਈ ਨਹੀਂ ਕਿਉਂ ਜੀ ਇਹ ਸੁੱਤਾ ਪਿਆ ਵੀ ਕਹਿੰਦਾ ਰਹਿੰਦਾ ਕੱਦੂ ਨਾ ਕਰ ਯਾਰ ਨਾ ਕਰ ਚੁੱਪ ਕਰਕੇ ਬਹਿ ਜਾ ਮੇਰੇ ਭਰਾਵਾ ਜਾਂ ਇੱਕ ਵਾਰੀ ਰਲ ਕੇ ਕਹਿ ਲਓ ਫਿਰ ਨਾ ਕਹਿਣਾ ਓਏ ਕੁੱਤੇ ਦੇ ਆ ਪੁੱਤਰਾ ਉਹਨਾਂ ਨੂੰ ਕਹੀ ਜਾਣ ਤੇ ਮੈਂ ਨਿਬੜ ਲਵਾਂਗਾ ਤੂੰ ਆਪਣੀ ਭੈਣ ਪੇਸ਼ ਨਾ ਕਰ ਇੱਥੇ ਉਹਨਾਂ ਨੇ ਵਿੱਚ ਲਿਖਿਆ ਉਹਨਾਂ ਕਹਿੰਦਾ ਦੇਣੀ ਹੈ ਜੀ ਕਿਹਨੇ ਦੇਣੀ ਵਿੱਚ ਲਿਖਿਆ ਜੀ ਭੈਣ ਪੇਸ਼ ਕਰਨੀ ਹੈ ਤਾਂ ਫਿਰ ਸਿੱਧੀ ਤਰ੍ਹਾਂ ਕਰ ਲੈ ਸਾਲਿਆ ਕਹਿ ਦਿਓ ਇੱਕ ਵਾਰੀ ਫੇਰ ਤਰ੍ਹਾਂ ਹੁਣ ਜੇ ਤੂੰ ਕਵੇਂਗਾ ਤਾਂ ਫੇਰ ਤੈਨੂੰ ਮੈਂ ਦੱਸਾਂਗਾ ਚੱਲ ਰਹਿਣ ਦੇ ਰਹਿਣ ਦੇ ਚੱਲ ਰਹਿਣ ਦੇ ਚੱਲ ਰਹਿਣ ਦੇ ਰਹਿਣ ਦੇ ਚੱਲ ਰਹਿਣ ਦੇ ਚੱਲ ਰਹਿਣ ਦੇ ਰਹਿਣ ਦੇ ਚੱਲ ਰਹਿਣ ਦੇ ਆ ਲੈ ਪੈਸੇ ਲੈ ਲੈ ਮੈਨੂੰ ਆਪਣੀ ਭੈਣ ਦੇ ਚੱਲ ਰਹਿਣ ਦੇ ਰਹਿਣ ਦੇ ਚੱਲ ਰਹਿਣ ਦੇ ਚੱਲ ਰਹਿਣ ਦੇ ਰਹਿਣ ਦੇ ਚੱਲ ਰਹਿਣ ਦੇ ਹਰ ਚੀਜ਼ ਇਹ ਮਹਿੰਗੀ ਪਈ ਲੱਭਦੀ ਮਹਿੰਗਾਈ ਸਾਡੀ ਜਾਨ ਨਹੀਂ ਛੱਡਦੀ ਹਰ ਝੂਠਾ ਬੰਦਾ ਸੀਟ ਤੇ ਬਿਠਾਇਆ ਹਰ ਚੀਜ਼ ਉੱਤੇ ਟੈਕਸ ਵਧਾਇਆ ਇਹਨਾਂ ਝੂਠਿਆਂ ਨੂੰ ਛਿੱਤਰ ਬਣੇ ਪੈਣਗੇ ਚੱਲ ਰਹਿਣ ਦੇ ਰਹਿਣ ਦੇ ਚੱਲ ਰਹਿਣ ਦੇ ਚੱਲ ਰਹਿਣ ਦੇ ਰਹਿਣ ਦੇ ਚੱਲ ਰਹਿਣ ਦੇ ਚੱਲ ਰਹਿਣ ਦੇ ਰਹਿਣ ਦੇ ਚੱਲ ਰਹਿਣ ਦੇ ਅੱਜ ਮੈਨੂੰ ਆਪਣੇ ਨਾਲ ਲੰਮਾ ਪੈਣ ਦੇ ਤੈਨੂੰ ਕਾਹਨ ਚ ਤੈਨੂੰ ਆਵਾਮ ਤੇ ਜਲਦੀ ਆਵਾਜ਼ ਸੁਣਾਵਾਂ ਕਿਹੜੀ ਹੈ ਆਇਆ ਬਿਲ ਬਹੁਤ ਪਰ ਅਭੀ ਭਰਾ ਨਹੀਂ ਹੈ ਆਇਆ ਬਿਲ ਬਹੁਤ ਪਰ ਅਭੀ ਭਰਾ ਨਹੀਂ ਤੇਰੇ ਜੈਸਾ ਤੇਰੇ ਜੈਸਾ ਤੇਰੇ ਜੈਸਾ ਮਨਿਸਟਰ ਹਮੇ ਮਿਲਾ ਨਹੀਂ ਹੈ ਆਇਆ ਬਿਲ ਬਹੁਤ ਪਰ ਅਭੀ ਭਰਾ ਨਹੀਂ ਹੈ ਬਿਜਲੀ ਗੈਸ ਕਾ ਜੋ ਵਜ਼ੀਰ ਬਣਾਇਆ ਹੈ ਬਿਜਲੀ ਗੈਸ ਕਾ ਜੋ ਵਜ਼ੀਰ ਬਣਾਇਆ ਮੁਝੇ ਲਗਤਾ ਹੈ ਉਸਨੇ ਬਿਲ ਪੜ੍ਹਾ ਨਹੀਂ ਹੈ ਆਇਆ ਬਿਲ ਬਹੁਤ ਪਰ ਅਭੀ ਭਰਾ ਨਹੀਂ ਜ਼ਮਾਨੇ ਭਰ ਕੀ ਗਾਲੀਆਂ ਧਰਨੇ ਮੇ ਦੀ ਜ਼ਮਾਨੇ ਭਰ ਕੀ ਗਾਲੀਆਂ ਧਰਨੇ ਮੇ ਦੀ ਜੋ ਕਰਨਾ ਚਾਹੀਏ ਥਾ ਅਭੀ ਕਰਾ ਨਹੀਂ ਹੈ ਆਇਆ ਬਿਲ ਬਹੁਤ ਪਰ ਅਭੀ ਭਰਾ ਨਹੀਂ ਜਿੰਨਾ ਤੁਸੀਂ ਅੱਛਾ ਗਾ ਰਹੇ ਹੋ ਨਾ ਨੈਬ ਤੁਹਾਡੇ ਮਗਰ ਹੀ ਹੈ ਉਹ ਕੋਈ ਗੱਲ ਨਹੀਂ ਸਾਡੇ ਮਗਰ ਜਿਹੜਾ ਮਰਜ਼ੀ ਆ ਜਾਵੇ ਸਾਨੂੰ ਕਿਸੇ ਦਾ ਡਰ ਨਹੀਂ ਅਸੀਂ ਪਬਲਿਕ ਦੀ ਆਵਾਜ਼ ਦੱਸ ਰਹੇ ਹਾਂ ਅਸੀਂ ਫਨ ਨੂੰ ਜ਼ਿੰਦਾ ਰੱਖਨੇ ਆ ਬੇਵਕੂਫਾ ਅਸੀਂ ਕਿਹੜੇ ਕਿਹੜੇ ਗੁਲੂਕਾਰ ਨਹੀਂ ਬਣਾਏ ਕਿਹੜੇ ਜੀ ਇਹ ਅਲੀ ਜ਼ਫਰ ਨੂੰ ਕਿਹਨੇ ਬਣਾਇਆ ਕਿਹਨੇ ਬਣਾਇਆ ਅਸੀਂ ਬਣਾਇਆ ਬੱਲੇ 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 ਸਜਾਦ ਅਲੀ ਨੂੰ ਕਿਹਨੇ ਬਣਾਇਆ ਕਿਹਨੇ ਬਣਾਇਆ ਅਸੀਂ ਬਣਾਇਆ ਬੱਲੇ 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 ਇਹ ਅਕਰਮ ਰਾਈ ਨੂੰ ਕਿਹਨੇ ਬਣਾਇਆ ਕਿਹਨੇ ਬਣਾਇਆ ਜੀ ਇਹ ਅਸੀਂ ਨਹੀਂ ਬਣਾਇਆ ਇਹ ਪਤਾ ਨਹੀਂ ਕਿਹੜੇ ਬੰਦੇ ਨੇ ਬਣਾਇਆ ਅਸੀਂ ਆਪ ਉਹਨੂੰ ਰਲ ਕੇ ਲੱਭਣ ਡਏ ਆ ਤੂੰ ਅਗਰ ਫਨ ਸਿੱਖਣਾ ਚਾਹਵੇਂ ਤੈਨੂੰ ਸਿਖਾ ਸਕਨੇ ਸਿਖਾ ਦੇ ਉਸਤਾਦ ਜੀ ਸਿੱਖਣਾ ਹਾਂਜੀ ਸਿੱਖਣਾ ਹੈ ਜਾਂ ਮੁੰਤਕਿਲ ਕਰਾਉਣਾ ਸਿੱਖਣ ਚ ਤੇ ਮੁੰਤਕਿਲ ਕਰਾਉਣ ਚ ਕੀ ਫਰਕ ਹੈ ਉਸਤਾਦ ਇਹ ਸਿੱਖਣ ਚ 12 ਸਾਲ ਲੱਗਦੇ ਆ ਅੱਛਾ ਜੀ ਤੇ ਜੇ ਮੁੰਤਕਿਲ ਕਰਾਉਣਾ ਤੇ ਐਵੇਂ 10-15 ਮਿੰਟ ਲੱਗਣੇ ਮੁੰਤਕਿਲ ਹੀ ਕਰਦੇ ਹੋ ਤੂੰ ਰੋਣ ਲੱਗ ਪੈਣਾ ਬੇਟਾ ਇਹ ਤੇ ਕੁਖਲਾ ਕਿਉਂਕਿ ਇੱਕ ਮਿੰਟ ਮੁਸੀਕੀ ਦੀ ਆਵਾਜ਼ ਕਾਹ ਲਈ ਆਉਣ ਡਈ ਏ ਇਹ ਉਹ ਨੇ ਲੋਕ ਚਾਚਾ ਕੱਦੂ ਆਇਆ ਜੀ ਕੱਦੂ ਇਹ ਵੀ ਕਹਿ ਦੇ ਮੇਰਾ ਆਬੂ ਆਇਆ ਸਾਲਿਆ ਉਹ ਇਹ ਕਹਿਣਗੇ ਕਹੋ ਜੀ ਮੇਰਾ ਆਬੂ ਆਇਆ ਭਾਈ ਜਾਨ ਕੀ ਮਸਲਾ ਕੀ ਇਹ ਤੁਸੀਂ ਇਹ ਮੁਸੀਕੀ ਲੈ ਕੇ ਸਕਰਚ ਕਿਉਂ ਬੜੇ ਹੋ ਕਿਉਂ ਜੀ ਤੁਹਾਨੂੰ ਬੁਰਾ ਲੱਗਦਾ ਸਕਰਚ ਮਮਨੂ ਏ ਉਹ ਤੇਰੇ ਤੇ ਚਿਹਰੇ ਤੋਂ ਲੱਗਣ ਡੇ ਆ ਤੇਰੇ ਅੱਬੇ ਦਾ ਨਾਮ ਗੁਲਾਮ ਅਲੀ ਆ ਬੇਵਕੂਫਾ ਤੇਰੀ ਚਾਦਰ ਦੱਸਣ ਦੀ ਤੂੰ ਉਤਾਰ ਲਾ ਤੇ ਪੈਸੇ ਚੁੱਕਦਾ ਰਹੇ ਆ ਉਹ ਕੁੱਤੇ ਦੇ ਆ ਐਸੇ ਲੋਕ ਨਹੀਂ ਹੈ ਮੌਲਾ ਜਾਣਦਾ ਹੈ ਮੌਲਾ ਜਾਣਦਾ ਹੈ ਲਓ ਜੀ ਹੁਣੇ ਪਤਾ ਲੱਗ ਜਾਏਗਾ ਮਰਾਸੀ ਏ ਐ ਚਲੋ ਜੀ ਵਾਹ ਦੇਖ ਲਓ ਇਹ ਮਰਾਸੀ ਜੇ ਭਾਈ ਚਲ ਭਾਈ ਇਹ ਬਾਤ ਬਿਲਕੁਲ ਨਹੀਂ ਆਇਆ ਕਿ ਨਹੀਂ ਦੋਸਤੀ ਆਮ ਬੰਦਾ ਨਹੀਂ ਇਹ ਕਰ ਸਕਦਾ ਪੂਰੀ ਧਿਆਈ ਤੇ ਨਹੀਂ ਆਉਂਦਾ ਜੋ ਮਰਜ਼ੀ ਕਰ ਮੈਂ ਆਪਰੇਸ਼ਨ ਕਰਵਾ ਲਿਆ ਹੈ ਇਹ
ਮੈਂ ਦੇਖ ਲਓ ਤੁਸੀਂ ਤੇ ਤੁਸੀਂ ਤੇ ਕਿਹਾ ਸੀ ਅਸੀਂ ਚੀਮੇ ਹੁੰਨੇ ਆ ਉਹ ਯਾ ਇਹ ਕੀ ਹੁੰਦਾ ਚੱਕਰ ਯਾਰ ਇਹ ਜ਼ੁਲਫ ਦਾ ਕੁੰਡਲ ਖੁੱਲੇਗਾ ਅੱਖਾਂ ਵਿੱਚ ਚਲ ਤੁੱਲੇਗਾ ਸਿਲਖੇ ਆਸੂਲੀ ਚੜੀਏ ਭੇਦ ਪਿਆਰ ਦਾ ਖੁੱਲੇਗਾ ਇਹ ਜ਼ੁਲਫ ਦਾ ਕੁੰਡਲ ਖੁੱਲੇਗਾ ਨਿਕ ਦਦਾ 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 ਨਿਕ ਜ਼ੁਲਫ ਦਾ ਕੁੰਡਲ ਖੁੱਲੇਗਾ ਅੱਖਾਂ ਵਿੱਚ ਜਲ ਡੁੱਲੇਗਾ ਸਿਰ ਤੇ ਆਸੂਲੀ ਚੜੀਏ ਭੇਦ ਪਿਆਰ ਦਾ ਖੁੱਲੇਗਾ ਇਹਨੂੰ ਇੱਕ ਬੰਦੇ ਇਹ ਬੰਦੇ ਇੱਕ ਨੂੰ ਕਹਿੰਦਾ ਤੇਰੀ ਜ਼ਾਤ ਕੀ ਹੈ ਕਹਿੰਦਾ ਰਾਏ ਕਹਿੰਦਾ ਮੈਨੂੰ ਮੂੰਹ ਧਾਲਾ ਮਾਰਾ ਭਾਈ ਜ਼ੁਲਫ ਦਾ ਕੁੰਡਲ ਖੁੱਲੇਗਾ ਅੱਖਾਂ ਵਿੱਚ ਜਲ ਡੁੱਲੇਗਾ ਸਿਰ ਤੇ ਆਸੂਲੀ ਚੜੀਏ ਭੇਦ ਪਿਆਰ ਦਾ ਖੁੱਲੇਗਾ ਜ਼ੁਲਫ ਦਾ ਕੁੰਡਲ ਖੁੱਲੇਗਾ ਕਬਰਸਤਾਨ ਦੇ ਬਾਹਰ ਨਾਸ਼ਤਾ ਲਾ ਲਿਆ ਮੈਂ ਕਿਹਾ ਕੋਈ ਪੈਸਾ ਵੀ ਵਟਿਆ ਕਹਿੰਦਾ ਹਲੇ ਉੱਠੇ ਕੋਈ ਨੀ ਜ਼ੁਲਫ ਦਾ ਕੁੰਡਲ ਖੁੱਲੇ ਨਾ ਅੱਗ ਦਾ ਕੈਚਲ ਡੁੱਲੇਗਾ ਸਿਰ ਤੇ ਆਸੂਲੀ ਚੜੀਏ ਇਹ ਪਿਆਰ ਦਾ ਖੁੱਲੇ ਇਹਨੇ ਤਾਂ ਘਰ ਫਕੀਰ ਆਇਆ ਕਹਿੰਦਾ ਅੱਲਾ ਦੇ ਨਾਂ ਤੇ ਖੁਸ਼ ਦਿਓ ਆਪਣੀ ਬੀਵੀ ਨੂੰ ਕਹਿੰਦਾ ਜਾ ਕੇ ਦੇ ਜ਼ੁਲਫ ਦਾ ਕੁੰਡਲ ਖੁੱਲੇ ਨਾ ਅੱਗ ਦਾ ਕੈਚਲ ਡੁੱਲੇ ਨਾ ਸਿਰ ਤੇ ਆਸੂਲੀ ਚੜੀਏ ਇਹ ਪਿਆਰ ਦਾ ਖੁੱਲੇ ਇਹਦੇ ਘਰ ਵੀ ਫਕੀਰ ਆ ਗਿਆ ਆਪਣੀ ਬੀਵੀ ਨੂੰ ਕਹਿੰਦਾ ਚੱਲ ਜਾ ਕੇ ਦੇ ਕਹਿੰਦੀ ਨਹੀਂ ਅੱਜ ਤੂੰ ਦੇ ਜ਼ੁਲਫ ਦਾ ਕੁੰਡਲ ਖੁੱਲੇ ਨਾ ਇਹਦੀ ਬੀਵੀ ਦੀ ਲੱਤ ਟੁੱਟ ਗਈ ਡਾਕਟਰ ਤੇ ਲੈ ਗਿਆ ਡਾਕਟਰ ਕਹਿੰਦਾ ਓਏ ਹੋਏ ਬਹੁਤ ਬੁਰੇ ਤਰੀਕੇ ਨਾਲ ਟੁੱਟੀ ਤੂੰ ਤੋੜੀਏ ਨਹੀਂ ਕਹਿੰਦਾ ਜਿਹਦੇ ਕੋਲ ਗਈ ਸੀ ਉਹਨੇ ਤੋੜੀ ਹੈ ਇਹਦੀ ਬੁੱਢੀ ਕਹਿੰਦੀ ਮੈਨੂੰ ਤਲਾਕ ਦੇ ਦੇ ਕਹਿੰਦਾ ਵੇਖ ਲੈ ਉਹਨੇ ਕਿਹਾ ਵੇਖਿਆ ਤੇ ਤਲਾਕ ਮੰਗਣ ਡਈ ਆ ਕੁੰਡਲ ਖੁੱਲੇ ਨਾ ਅੱਖਾਂ ਵਿੱਚ ਜਲ ਡੁੱਲੇ ਨਾ ਸਿਰ ਤੇ ਆਸੂਲੀ ਚੜੀਏ ਭੇਦ ਪਿਆਰ ਦਾ ਖੁੱਲੇ ਨਾ ਇਹਦੀ ਸੁਹਾਗਰਾਤ ਇਹਦੀ ਬੀਵੀ ਕਹਿੰਦੀ ਜਾਨੂ ਅੱਜ ਫੱਟੇ ਚੁੱਕਦੇ ਹੋ ਥੱਲੋ ਚਾਲ ਦੇ ਚੁੱਕ ਲਿਆ ਆ ਸੁਰਮਦ ਕੁੰਡਲ ਖੁੱਲੇ ਨਾ ਅਗਦਾ ਕੱਜਲ ਡੁੱਲੇ ਨਾ ਸਿਰ ਤੇ ਆਸੂਲੀ ਚੜੀਏ ਭੇਦ ਪਿਆਰ ਦਾ ਖੁੱਲੇ ਨਾ ਇਹ ਤਾਂ ਘਰ ਪੁੱਤਰ ਹੋਇਆ ਤੇ ਆਪਣੀ ਬੁੱਢੀ ਨੂੰ ਕਹਿੰਦਾ ਮਨ ਬੋਲੀ ਪਿਆ ਸੁਰਮਦ ਕੁੰਡਲ ਖੁੱਲੇ ਨਾ ਅਗਦਾ ਕੱਜਲ ਡੁੱਲੇ ਨਾ ਸਾਰੇ ਭਾਜੀ ਉਹਨੇ ਮੈਂ ਇਹੋ ਹੀ ਕਹਿਣਾ ਸੀ ਮੈਂ ਇਹਨਾਂ ਨਾਲ ਵਿਆਹ ਸਾ ਮਾਝ ਅਰਗੀ ਤੇ ਔਰਤ ਮੈਨੂੰ ਦੇ ਦਿੱਤੀ ਸੁਰਮਦ ਕੁੰਡਲ ਖੁੱਲੇ ਨਾ ਅਗਦਾ ਕੱਜਲ ਸੁਹਾਗਰਾਤ ਇਹਦੀ ਬੀਵੀ ਕਹਿੰਦੀ ਜਾਨੂ ਅੱਜ ਕੋਈ ਐਸਾ ਕੰਮ ਕਰੋ ਮੈਂ ਹੈਰਾਨ ਹੋ ਜਾਵਾਂ ਬਾਹਰੋਂ ਚਾਰ ਬੰਦੇ ਲੈ ਆਏ ਆ ਸੁਹਾਗਰਾਤ ਰੋਪੜੀ ਬੁੱਢੀ ਕਹਿੰਦੇ ਕੁੰਡੀ ਲਾਓ ਬਾਹਰੋਂ ਲਾ ਕੇ ਭੱਜ ਗਈ ਜ਼ੁਲਫ ਦਾ ਕੁੰਡਲ ਖੁੱਲੇ ਨਾ ਅੱਖਾਂ ਵਿੱਚ ਜਲ ਡੁੱਲੇ ਨਾ ਸਿਰ ਤੇ ਆਸੂਲੀ ਚੜੀਏ ਭੇਦ ਪਿਆਰ ਦਾ ਖੁੱਲੇ ਨਾ ਇਹਨੇ ਆਪਣੀ ਮੁਰਗੀ ਦਾ ਵਿਆਹ ਬਤਖੇ ਨਾਲ ਕਰ ਦਿੱਤਾ ਅੱਛਾ ਜੀ ਉਹ ਮੈਂ ਕਿਹਾ ਮੁਰਗੀ ਦਾ ਵਿਆਹ ਬਤਖੇ ਨਾਲ ਮੈਨੂੰ ਕਹਿੰਦਾ ਬੱਚੀ ਦੀ ਖੁਆਇਸ਼ ਸੀ ਮੁੰਡਾ ਨੇਵੀ ਚ ਹੋਣਾ ਚਾਹੀਦਾ ਜ਼ੁਲਫ ਦਾ ਕੁੰਡਲ ਖੁੱਲੇ ਨਾ ਅੱਖਾਂ ਵਿੱਚ ਜਲ ਡੁੱਲੇ ਨਾ ਆਪਣੇ ਪਿਓ ਨੂੰ ਕੋਠੇ ਤੋਂ ਧੱਕਾ ਦੇ ਦਿੱਤਾ ਮੈਂ ਕਿਹਾ ਕੋਠੇ ਤੋਂ ਕੋਈ ਧੱਕਾ ਦੇ ਦਿੱਤਾ ਕਹਿੰਦਾ ਡਿਊ ਨਾ ਕੀ ਆ ਤੂੰ ਕਿਆ ਕੀ ਆ ਜ਼ੁਲਫ ਦਾ ਕੁੰਡਲ ਖੁੱਲੇ ਨਾ ਅੱਖਾਂ ਵਿੱਚ ਜਲ ਡੁੱਲੇ ਨਾ ਸਿਰ ਤੇ ਆਸੂਲੀ ਚੜੀਏ ਭੇਦ ਪਿਆਰ ਦਾ ਇਹਨੇ ਆਪਣੇ ਪਿਓ ਨੂੰ ਭਖਦੀ ਕੜਾਈ ਦੇ ਵਿੱਚ ਸੁੱਟ ਦਿੱਤਾ ਮੈਂ ਕਿਹਾ ਇਹ ਕੀ ਕਹਿੰਦਾ ਸਪਲਾਈ ਚ ਕਾ ਤੜਕਾ ਜ਼ੁਲਫ ਦਾ ਕੁੰਡਲ ਖੁੱਲੇ ਨਾ ਅੱਗ ਦਾ ਕੈਚਲ ਡੁੱਲੇਗਾ ਸਿਰ ਤੇ ਆਸੂਲੀ ਚੜੀਏ ਭੇਦ ਪਿਆਰ ਦਾ ਖੁੱਲੇਗਾ ਮੋਟਰਸਾਈਕਲ ਤੇ ਜਾ ਰਿਹਾ ਪੁਲਿਸ ਵਾਲਿਆਂ ਨੇ ਫੜ ਲਿਆ ਕਹਿੰਦੇ ਕਾਪੀ ਵਹਾ ਕਹਿੰਦਾ ਉਹ ਤਾਂ ਭੈਣ ਦੇ ਵਿਆਹ ਤੇ ਸੁੱਟਦੀ ਸੀ ਜ਼ੁਲਫ ਦਾ ਕੁੰਡਲ ਖੁੱਲੇ ਨਾ ਅੱਗ ਦਾ ਕੈਚਲ ਡੁੱਲੇ ਨਾ ਸਿਰ ਤੇ ਆਸੂਲੀ ਚੜੀਏ ਭੇਦ ਪਿਆਰ ਦਾ ਖੁੱਲੇ ਇਹਨੂੰ ਵੀ ਪੁਲਿਸ ਵਾਲਿਆਂ ਨੇ ਰੋਕਿਆ ਉਹਨੇ ਕਿਹਾ ਕਾਪੀ ਵਹਾ ਕਹਿੰਦਾ ਅੱਜ ਭੈਣ ਫੰਕਸ਼ਨ ਤੇ ਜਾਏਗੀ ਤੇ ਲਿਆ ਦੇਵਾਂਗਾ ਜ਼ੁਲਫ ਦਾ ਕੁੰਡਲ ਖੁੱਲੇ ਨਾ ਅੱਗ ਦਾ ਕੈਚਲ ਡੁੱਲੇ ਨਾ ਇਹਨੇ ਚੀਜ਼ ਦਾ ਨਿੱਕਾ ਮੁੰਡਾ ਉੱਠ ਪਿਆ ਕਹਿੰਦਾ ਆਪਾਂ ਜੋ ਕਰਨਾ ਹੀ ਮੇਰੇ ਨਾਲ ਕਰ ਲੈ ਮਨ ਸਵੇਰੇ ਬਸਤਾ ਲੈ ਮੈਂ ਇਹੋ ਹੀ ਦੱਸਣਾ ਚਾਹੁੰਦਾ ਸਰ ਤੁਸੀਂ ਸਾਡੇ ਨਾਲੋਂ ਵੱਡੇ ਮਰਾਸੀ ਮਹਿਰਾਸੀ ਵੱਡੇ ਸ਼ੋਭੇ ਨੂੰ ਬਦਨਾਮ ਨਾ ਕਰ ਬੇਵਕੂਫ ਇਹਨਾਂ ਦਾ ਕੀ ਧੱਲ ਲੱਗਾ ਜੀ ਜੀ ਇਹ ਤੇ ਉਹ ਲੋਕ ਹੈਗੇ ਨੇ ਵੀ ਹਰ ਜਗ੍ਹਾ ਤੋਂ ਛਿੱਤਰ ਖਾਣੇ ਬਾਅਦ ਚ ਮਾਫ਼ੀ ਮੰਗ ਲੈਣੀ ਕੀ ਮਤਲਬ ਭਾਈ ਜਾਨ ਤੁਹਾਡੀ ਬੱਚੀ ਦੇ ਵਾਸਤੇ ਹੈ ਇਹ ਇੱਕ ਮਿੰਟ ਇੱਧਰ ਵੇਖੋ ਇਹ ਬੱਚੀ ਤੁਹਾਡੀ ਹੈ ਇਹ ਤੇ ਨਹੀਂ ਜੀ ਸਾਡੀ ਇਹਨੇ ਤਾਂ ਉਤਲੀ ਤੁਹਾਡੀ ਹੋਈ ਆ ਉਤਲੀ ਹੈ ਜੀ ਸਾਡੀ ਇਹ ਤੁਹਾਡੀ ਹੈ ਹਾਂਜੀ ਬਸ ਇਹਦੇ ਵਾਸਤੇ ਐ ਕੱਢ ਦਿਓ ਫੌਰਨ ਮੈਂ ਮਰਨ ਵਾਲਾ ਹੋਇਆ ਪਿਆ ਭਾਈ ਜਾਨ
ਮੈਂ ਤੁਹਾਡੇ ਜਜ਼ਬੇ ਤੇ ਤੁਹਾਡਾ ਹੌਸਲਾ ਵੇਖ ਕੇ ਮੈਂ ਸੋਚ ਲਿਆ ਕਿ ਮੈਂ ਆਪਣੀ ਬੱਚੀ ਤੁਹਾਡੇ ਨਾਲ ਹੀ ਵਿਆਹਾਂਗਾ। ਆਹਾ ਹਾ ਹਾ ਖੁਸ਼ੀ ਹੋਈ ਹੈ ਮੈਨੂੰ ਤੁਹਾਡੇ ਨਾਲ ਮਿਲ ਕੇ। ਆਹਾ ਕਿ ਇੰਨਾ ਕੌਨਫੀਡੈਂਸ। ਆਹਾ